हाँ जी गुड मॉर्निंग सारे होस्ट सारे वधिया होंगे ते टाइम हो गया जी 4 बज गए ते आपां वी चले मारते श्री हेमकुंड साहिब नूं अग्गे वध गए हुण ते रह गई 6 किलोमीटर दी चढ़ाई ते 3 बजे उठ खड़े सीगे वधिया फ्रैश फ्रुश हो के हुण आपां चाह पाणी दा लंगर छक लिया ते चले आ भाई हुणी आ गए ने सारे रेडी ने हाँ भाई नंघ चला नवी ते मैंने कहा अज टाइम टू टाइम उठिया पिछे कड़ा रह गया सारे कंप्लीट ने चलो मिलते अगे जाके बाकी हाले नेरा वा देखते किसी जहाँ सफर लंघ दा बाबे टाइम हो गई 5 बज गए ते तो 2 किलोमीटर की चढ़ाई मैं चढ़ ली सब तो मूहरे सी मैं ते बाकी मेरे नाल दे पिछे ने बड़ा सीधी चढ़ाई है पूरी ऐ नहीं है जिहड़ी पिछली चढ़ाई सी 13 किलोमीटर दी ओह तां हजे सी थोड़ी जी फ्लैट दैन के आपां वधिया आराम नाल तुर सकदे आ चढ़ाई तां ऐन पूरी खड़मी है सीधी चढ़ाई है भी छोटे छोटे स्टैप पट्टने पैणा इक चीज़ दा हिसाब ला लै भी जिहड़ा तेज चढ़ूगा ओह तां बस थोड़ा टाइम है 5-7 मिंट 500-700 मीटर जा सकता उस बाद फिर उन्हें बह जाना वा जिहड़ा बंदा नॉर्मल छोटे स्टैप पट के जाई जाऊगा वह भावें लंबी चढ़ाई कर जाए तो व्यू बहुत सोहना वा आले दुआले हले थोड़ा चानण हो बड़ा नहीं होगा बाकी मैं बैठा सी 2 मिनट लिए रैसट कर आफ्टर रैसट फिर चढ़ते हैं अगे देखो की बनता कितने तक जाके हूँ तो मेरी फस्ट ब्रेक आ मेरी 2 किलोमीटर तक जाके लगी है पहली ब्रेक 2 किलोमीटर तो गांह देखते हूँ कितने जाके लगता शरीर थोड़ा ज़्यादा थक गया सी तां करके बह गए मिलते अगे जाके बाकी रास बिल्कुल साफ आया जी कोई चक्कर नहीं है वो औखा वा ज मतलब भी चढ़ नहीं सकते ज बर्फ वगैरह पई है बंद ने सारा कुछ क्लीयर मौसम बहुत साफ आ जी हूँ आना तो आ सकते हो आ दिनों के नहीं तो फिर अगे तो चलो मौसम बरसात शुरू हो जाने फिर खराब हो जाना इदा की चढ़ाई है सारी जिमें कह दी जी तुर तो स्टार्ट होंगी गोबिंद धाम तो थोड़ा जहा 3 किलोमीटर तक ढाबा आता वो तो थोड़ी चढ़ाई कहते सौखी हो जाती है बाकी तो इधर तो भी थोड़ी सीधिया ने ये तो भी ज़्यादा सीधी है थोड़ी चढ़ाई होर कोई इशू नहीं इशू आता घोड़े वाले जिहड़े जाते खच्चर वाले मारते हैं थोड़ा खच्चर वगैरह थोड़ा सैड न करते हैं यानी कि जिहड़ा बंदा तुरना चाहिए वा आपां नूं एक सैड ते तुरे चलो बाकी इन्हां दा ध्यान रखे जो पिछों आते हैं आपका देख के साइड हो जाओ क्योंकि इहदा पता नहीं कल साढ़े नाल बंदे नाल इन्हां ने की कीता भी एक गल होर बाबे जदों आपां चढ़ाई चढ़ते हैं जिहड़े खच्चर वगैरह ने उन्हां दा खास ख्याल रखिया करो जदों पिछों आते हैं भी आपका साइड हो जाया करो कल इन्हां ने साढ़े बंदे दे यानी कि बिच मारिया वो जरा डिग पैना सी बच गया साइड ते सीगा चलो ये सी खड छोटी सी साइड से जे कि वीड्डी होंगी तो कम औखा होना से इन्हों का ख्याल रखा करो होर तो बाकी सही है चढ़ाई सारी इदा दी फ्लैट आस रहा भाई बहुत वधिया रहा किवें चढ़िया हाँ जी तीजी यात्रा बाई हुणा दी मिले ने बाई हुणी राह दे विच ते बाई हुणी कहिंदे एक्सपीरियंस मैं चलो पुछ लिया किहो जिहा बाई नाल दे ने पिछे ठीक है बाबे आप 3 किलोमीटर की कड ली ढाबे से 3 किलोमीटर हो जाना अपना पहली ब्रेक लाई मैं भी बस ठीक है मेरी दूजी है ठीक है आ बोर्ड नू देख के बहुत हौसला आता सानू भाई भाई असी 2 किलोमीटर आ गए 6 किलोमीटर की टोटल चढ़ाई सी 2 असी पार कर ली 4 रह गए पिछे का व्यू बहुत सोहना वा तो आ उत्ते बर्फ वाले पहाड़ ने जाके देखते हैं बाकी आ पहाड़ बहुत सोहना वा खड़वा वा चढ़े जाने हौली हौली छोटे छोटे स्टैप पड़ते असी बड़े वे स्टैप नहीं पढ़ते गए 3 किलोमीटर की पूरी चढ़ाई चढ़ गए सी सामने गुरु घर दिखने लग गया वा थोड़ा जहा दिखा वा निशान साहब दिखन लग गया तो हौसला हो गया बड़ा एनर्जी जी फिर आ गई भी हाँ चलो नेड़ी आ गया स्टैप तो चलो उही रखे ने भजे नहीं है बट यही है भी हौसला जहा एनर्जी मिल गई भी हाँ चलो हूँ तो नेड़ी आ गए नाल दे नूं कीता सी फोन वो तो हजे 1.5 किलोमीटर चढ़े आ ओ सामने गुरु घर ये काफी दूर हाल था पर हूँ दिखने लग गया एनर्जी बहुत आ गई सामने पहाड़ का व्यू बहुत सोहना मरता पहाड़ धुप पै रही ना जेडे जेडे बर्फ फड़ते चमकता तो बाकिया तो हजे सूरज आया नहीं इधरली सर सूरज की रोशनी ता करके छाई हाँ हजे तो वह सामने बहुत सोहना वा ऐ पूरा चमकता पा पहाड़ थले का व्यू कुछ इदा का काफ़ी उच्चे आ गए सी कल असी झरने को
ਟੁੱਟਣਾ ਬੱਬੇ ਦਾ ਗੱਲ ਸ਼ੇਅਰ ਕਰਨੀ ਆ ਸਾਰਿਆਂ ਨਾਲ ਤੇ ਰਾਤ ਹਾਂਜੀ ਹਾਂਜੀ ਵੀਰੇ ਚੈਨਲ ਆਪਣਾ ਸੀਕੇ ਇਨਸਪੀਰੇਸ਼ਨ ਤੇ ਸੀਕੇ ਇਨਸਪੀਰੇਸ਼ਨ ਵੀਰੇ ਤੇ ਰਾਹ ਚ ਇੱਕ ਬੰਦਾ ਟਕਰਿਆ ਉਹ ਨੰਗੇ ਪੈਰੀ ਸੀ ਮੈਂ ਉਹਨੂੰ ਪੁੱਛਿਆ ਮੈਂ ਕਿਹਾ ਬਾਈ ਤੂੰ ਨੰਗੇ ਪੈਰੀ ਕਿਉਂ ਇੰਨੇ ਵੀ ਠੰਡ ਤਾਂ ਇੰਨੀ ਹੈ ਨਾ ਕਹਿੰਦਾ ਬਾਈ ਚੱਪਲਾਂ ਤਾਂ ਪਾ ਕੇ ਆਇਆ ਸੀ ਮੈਂ ਕਹਿੰਦਾ ਪਰ ਰਾਹ ਚ ਇੱਕ ਬਾਬਾ ਬਜ਼ੁਰਗ ਟੱਕਰਿਆ ਕਹਿੰਦਾ ਉਹ ਕਹਿੰਦਾ ਬਾਈ ਮੈਨੂੰ ਦੇ ਚੱਪਲਾਂ ਉਹ ਨੰਗੇ ਪੈਰ ਸੀ ਕਹਿੰਦਾ ਮੈਂ ਉਹਨੂੰ ਦੇ ਤੀ ਉਹਨੂੰ ਦੇਖ ਕੇ ਬੜਾ ਹੌਸਲਾ ਆਇਆ ਹੋਇਆ ਵੀ ਹੈ ਨਾ ਅੱਜ ਦੀ ਡੇਟ ਦੇ ਵਿੱਚ ਵੀ ਕੋਈ ਨਾ ਕੋਈ ਚੰਗੇ ਕੰਮ ਕਰ ਲੈਂਦਾ ਬਾਕੀ ਇਸ ਚੜ੍ਹਾਈ 'ਤੇ ਬਾਈ ਕੋਈ ਕਿਸੇ ਨੂੰ ਪਾਣੀ ਨਹੀਂ ਦਿੰਦਾ ਛੇਤੀ ਦਾ ਅਤੇ ਬਹੂ ਬਾਈ ਨੇ ਆਪਦੀਆਂ ਚੱਪਲਾਂ ਦੇਤੀਆਂ ਅਤੇ ਆਪ ਨੰਗੇ ਪੈਰੀ ਆ ਮੈਂ ਉਹਨੂੰ ਪੁੱਛਿਆ ਮੈਂ ਬਾਈ ਨੰਗੇ ਪੈਰੀ ਕਾਹਦੋਂ ਕਹਿੰਦਾ ਬਾਈ ਕਿਸੇ ਨੂੰ ਚੱਪਲਾਂ ਮੰਗੀਆਂ ਤਾਂ ਆਪਾਂ ਉਹਨੂੰ ਦੇਤੀਆਂ ਬਾਈ ਹੁਣੀ ਨਾਲ ਜਾਂਦੇ ਨੇ ਮੇਰੇ ਹੌਲੀ ਹੌਲੀ ਚੜ੍ਹੇ ਜਾਂਦੇ ਛੋਟੇ ਛੋਟੇ ਸਟੈਪ ਬਾਕੀ ਬਾਈ ਜਿਹੜੀ ਆਪਾਂ ਪਿੱਛੇ ਚੜ੍ਹਾਈ ਚੜ੍ਹੀ ਉਹਦੇ ਨਾਲ ਤਾਂ ਸਹੀ ਚੱਲ ਰਿਹਾ ਹੈ ਨਾ ਇਹ ਠੀਕ ਆ ਨਾ ਕੁਛ ਨਾ ਕੁਛ ਪਿੱਛੇ ਤਾਂ ਬਹੁਤ ਚੜ੍ਹਾਈ ਸਿੱਧੀ ਸੀਗੀ ਹਾਂਜੀ ਬਾਬੇ ਟਾਈਮ ਹੋ ਗਿਆ ਜੀ ਪੂਰੇ 6 ਵਜਣ ਵਾਲੇ ਨੇ ਅਤੇ ਸਾਡੀ ਦੂਜੀ ਸਟੇਜ ਆ ਮੇਰੀ ਅਤੇ ਬਾਈ ਦੀ ਬਾਈ ਵੀ ਮੇਰੇ ਨਾਲ ਤੁਰਿਆ ਸੀਗਾ 4:30 ਵਜੇ ਅਤੇ ਅਸੀਂ ਤੁਰੇ 4 ਵਜੇ ਥੋੜ੍ਹਾ ਪਹਿਲਾਂ ਤਾਂ ਪਰ ਬਾਈ ਥੋੜ੍ਹਾ ਅਹਿਮਤੀ ਸੀ ਨਾਲ ਰਲ ਗਿਆ ਬਾਈ ਤਰਨ ਤਾਰਨ ਤੋਂ ਅਤੇ ਬਾਈ ਐਕਸਪੀਰੀਅੰਸ ਕਿਹੋ ਜਿਹਾ ਤੇਰਾ ਕੀ ਹਿਸਾਬ ਤਾ ਕੀ ਕਿਵੇਂ ਦੇਖਦਾ ਚੜ੍ਹਾਈ ਨੂੰ ਚੜ੍ਹਾਈ ਬਹੁਤ ਆ ਵੀਰੇ ਹਿੰਮਤ ਨਾ ਹਾਰਿਓ ਪਰ ਚੜ੍ਹ ਜਾਓ ਚੜ੍ਹ ਜਾਂਦਾ ਬੰਦਾ ਬਾਈ ਹਿੰਮਤ ਹਾਰਨੀ ਮੇਨ ਮਾਇੰਡ ਸੈੱਟ ਹੋਣਾ ਚਾਹੀਦਾ ਬਾਈ ਚੜ੍ਹਨਾ ਤਾਂ ਚੜ੍ਹਨਾ ਜੇ ਆਪਾਂ ਇਹ ਸੋਚ ਲਿਆ ਵੀ ਹਾਂ ਨਹੀਂ ਚੜ੍ਹਨਾ ਫਿਰ ਕਿੱਥੇ ਚੜ੍ਹ ਹੁੰਦਾ ਆ ਬਾਈ ਹੁਣੀ ਵੀ ਆ ਗਏ ਪਿੱਛੇ ਕਿਵੇਂ ਬਾਈ ਠੀਕ ਹੋ ਕਿਵੇਂ ਰਹੀ ਚੜ੍ਹਾਈ ਪੁੱਛੋ ਨਾ ਕਹਿੰਦਾ ਫਿਰ ਵੀ ਪੁੱਛਣਾ ਤਾਂ ਬਣਦਾ ਬਹੁਤ ਔਖਾ ਹੌਸਲਾ ਹੀ ਆ ਸਹੀ ਗੱਲ ਆ ਬਾਈ ਹੌਸਲਾ ਹੀ ਆ ਹੌਸਲਾ ਤੁਰੇ ਫਿਰਦਾ ਨਹੀਂ ਕਹਿੰਦੇ ਹੌਸਲਾ ਨਾ ਹੁੰਦਾ ਫਿਰ ਨਹੀਂ ਪਹੁੰਚਦੇ ਨਾਲ ਦਿਆਂ ਨੂੰ ਫੋਨ ਲਾਇਆ ਸੀ ਕਹਿੰਦਾ ਬਾਈ ਬਹੁਤ ਪਿੱਛੇ ਆ ਸਹੀ ਗੱਲ ਆ ਬਾਈ ਸ਼ਰਧਾ ਤੇ ਲਾਲਚ ਬਾਈ ਦੀ ਇਹ ਗੱਲ ਸਹੀ ਆ ਬਾਈ ਕਿਤੇ ਵੀ ਲਿਆ ਸਕਦਾ ਸ਼ਰਧਾ ਹੋਣੀ ਚਾਹੀਦੀ ਹੈ ਜੇ ਬੰਦੇ ਨੂੰ ਲਾਲਚ ਹੋਵੇ ਵੀ ਹਾਂ ਉੱਥੇ ਉਹ ਚੀਜ਼ ਪਈ ਹੈ ਫਿਰ ਬੰਦਾ ਬਾਈ ਉੱਡੇ ਹੀ ਜਾਂਦਾ ਇੱਕ ਆ ਸਟਿੰਗ ਲਈ ਸੀ ਰਾਹ 'ਚ ਬਸ ਹੋਰ ਕੁਛ ਨਹੀਂ ਇੱਕ ਚਾਹ ਪੀ ਕੇ ਤੁਰੇ ਸੀ ਗੁਰੂ ਘਰ ਤੋਂ ਅਤੇ ਪਹੁੰਚਣ ਵਾਲਾ 2.5 ਕਿਲੋਮੀਟਰ ਹੈਗਾ ਗੁਰੂ ਘਰ ਨੇੜੇ ਦੀ ਨਾ ਐਨਰਜੀ ਹੈ ਸਾਡੀ ਆਪਾਂ ਤਾਂ ਚੜ੍ਹ ਜਾਂਗੇ ਆਪਾਂ ਬਾਬਾ ਜੀ ਹੁਣੇ ਵੀ ਆਉਂਦੇ ਨੇ ਆਹ ਲੋਕੇਸ਼ਨ 'ਤੇ ਪਹੁੰਚ ਗਏ ਅਸੀਂ ਬਾਬਿਓ ਅਤੇ ਜਿੱਥੋਂ ਆਹ ਪੌੜੀਆਂ ਵਾਲਾ ਰਾਹ ਵਾ ਅਤੇ ਆਹ ਸਿੱਧਾ ਦੂਜਾ ਰਾਹ ਵਾ ਚੜ੍ਹਾਈ ਵਾਲਾ ਪੌੜੀਆਂ ਵਾਲੀ ਔਖਾ ਬਾਬਾ ਮੈਂ ਤਾਂ ਇਹ ਚੂਜ਼ ਕੀਤਾ ਵੀ ਆਹ ਰਾਹ ਜਾਣਾ ਵਾ ਥੋੜ੍ਹਾ ਜਿਹਾ ਲੌਂਗ ਤਾਂ ਹੈਗਾ ਬਟ ਪੌੜੀਆਂ ਦਾ ਇਹ ਆ ਵੀ ਥੋੜ੍ਹਾ ਟਾਈਮ ਜ਼ਿਆਦਾ ਥੱਕ ਜਾਂਦਾ ਉਹ ਸਾਹਮਣੇ ਦੇ ਲੈ ਬੈਠੇ ਆ ਨਾ ਚੱਕਰ ਪੈਣਾ ਪੌੜੀਆਂ ਜ਼ਿਆਦਾ ਥਕਾਉਂਦੀਆਂ ਆ ਬਾਈ ਕਹਿੰਦਾ ਆਪਾਂ ਪੌੜੀਆਂ ਚੜ੍ਹਨਾ ਚਲੋ ਚੱਲੀਏ ਫਿਰ ਪੌੜੀਆਂ ਚੜ੍ਹਨਾ ਉਸਤਾਦ ਕੇ ਦੂਜਾ ਆਉਣਾ ਚਲੋ ਫਿਰ ਹੁਣ ਚੜ੍ਹਦੇ ਹਾਂ ਪੌੜੀਆਂ ਦੇਖਦੇ ਹਾਂ ਕੀ ਬਣਦਾ ਪੌੜੀਆਂ ਵਾਲਾ ਐਕਸਪੀਰੀਅੰਸ ਸ਼ੇਅਰ ਜ਼ਰੂਰ ਕਰਾਂਗੇ ਤੁਹਾਡੇ ਨਾਲ ਵੀ ਚੜ੍ਹਿਓ ਕਿ ਨਾ ਚੜ੍ਹਿਓ ਚਲੋ ਠੀਕ ਆ ਰਾਹ ਦੇ ਵਿੱਚ ਤਾਂ ਕਾਫੀ ਆ ਗਏ ਸੀ ਅਤੇ ਵਿਊ ਦਿਖਿਆ ਬਾਈ ਦੇਖਿਓ ਬਹੁਤ ਸੋਹਣਾ ਵਿਊ ਆ ਅਤੇ ਨਜ਼ਾਰਾ ਆ ਗਿਆ ਦੇਖ ਕੇ ਕੁਦਰਤ ਬੱਦਲ ਰਹਿ ਗਏ ਥੱਲੇ ਅਤੇ ਪਹਾੜ ਤਾਂ ਹੋ ਗਏ ਐਨ ਪੂਰਾ ਘੈਂਟ ਵਿਊ ਆ ਇੱਥੋਂ ਬਾਕੀ ਅਸੀਂ ਪੌੜੀਆਂ ਵਾਲਾ ਪਲੈਨ ਕੈਂਸਲ ਕਰਤਾ ਉਹ ਤੁਹਾਨੂੰ ਅੱਗੇ ਜਾ ਕੇ ਦੱਸਦੇ ਵੀ ਕਿਉਂ ਕੈਂਸਲ ਕਰਤਾ 50 ਕੁ ਪੌੜੀਆਂ ਹੀ ਚੜ੍ਹੇ ਸੀ ਅਸੀਂ ਬੈਕ ਆ ਗਏ ਮੈਂ ਅਤੇ ਬਾਈ ਹਾਂਜੀ ਬਾਬੇ 7:01 ਹੋਇਆ ਅਤੇ ਪੂਰੇ ਅਸੀਂ 3 ਘੰਟੇ ਦੀ ਚੜ੍ਹਾਈ ਪਾਰ ਕਰ ਲਈ ਮੈਂ ਅਤੇ ਆ ਬਾਈ ਨੇ ਤਰਨ ਤਾਰਨ ਤੋਂ ਬਾਈ ਕਿਵੇਂ ਆ ਬਾਈ ਹੁਣੀ ਘੋੜਿਆਂ ਦੇ ਸੀ ਅਸੀਂ ਪੈਦਲ ਸੀ ਹਾਂਜੀ ਹਾਂ ਬਰਾਬਰ ਆ ਗਏ ਬਾਈ ਹੁਣੀ ਬਹੁਤ ਬਾਰ ਖਿੱਚੀ ਬਾਈ ਉਹਨੇ ਅਤੇ ਪਹੁੰਚ ਗਏ ਫਾਈਨਲ 3 ਘੰਟਿਆਂ ਦੇ ਵਿੱਚ ਇਹ ਸੀਗਾ ਵੀ ਏਮ ਵੀ 7 ਵਜੇ ਪਹੁੰਚਣਾ ਹੀ ਪਹੁੰਚਣਾ ਜੋ ਮਰਜ਼ੀ ਹੋ ਜੇ ਸਟੇਜ ਅਸੀਂ ਲਈਆਂ ਤਿੰਨ ਸਟੇਜਾਂ ਦੇ ਵਿੱਚ ਪਹੁੰਚਿਆ ਬਾਈ ਆਹ ਤੀਜੀ ਸਟੇਜ ਸਾਡੀ ਇੱਥੇ 2 ਲਈਆਂ ਜਾਣੀ ਕਿ ਸਿਰਫ ਸਟੇਜਾਂ ਅਤੇ ਪੌੜੀਆਂ ਵਾਲਾ ਰਾਹ ਚੂਜ਼ ਤਾਂ ਕਰ ਲਏ ਸੀ 50 ਕੁ ਪੌੜੀਆਂ ਚੜ੍ਹ ਕੇ ਅਸੀਂ ਬਾਬਾ ਵਾਪਸ ਮੁੜ ਗਏ ਕਿਉਂ ਮੁੜ ਗਏ ਕਿਉਂਕਿ ਬਾਈ ਸਟੈਪ ਨਹੀਂ ਹੈਗਾ ਇੱਕ ਸਟੈਪ ਫਿਰ ਤਾਂ ਬੰਦਾ ਚੜ੍ਹੇ ਜਾਂਦਾ ਕੋਈ ਵੱਡਾ ਕੋਈ ਛੋਟਾ ਕੋਈ ਵੱਡਾ ਕੋਈ ਛੋਟਾ ਉਹਦੇ ਚੱਕਰ 'ਤੇ ਅਸੀਂ 50 ਕੁ ਪੌੜੀਆਂ ਚੜ੍ਹ ਕੇ ਵਾਪਸ ਮੁੜ ਗਏ ਅਤੇ ਆਹ ਰਾਹ ਸਹੀ ਆ ਬਾਈ ਮਿਲਦੇ ਹਾਂ ਚਲੋ ਇਸ਼ਨਾਨ ਪਾਣੀ ਕਰਕੇ ਸੱਤ ਦੇਖਦੇ ਨੇ ਸਾਰੀ ਐਨਰਜੀ ਜਿੰਨੀ ਸਾਡੀ ਉਹ ਹੋਈ ਸੀ ਸਾਨੂੰ ਸਾਰੀ ਐਨ ਪੂਰੇ ਅਸੀਂ ਚਾਰ ਜਾਂ ਦੁਬਾਰੇ ਚਾਹੇ ਹੁਣ ਦੁਬਾਰੇ ਫਿਰ ਚੜਾ ਲਓ ਹਨਾ ਬਾਕੀ ਵਿਊ ਬਹੁਤ ਜ਼ਿਆਦਾ ਸੋਹਣਾ ਦਰਸ਼ਨ ਕਰਕੇ ਮਹਾਰਾਜ ਦੇ ਐਨਰਜੀ ਫੁੱਲ ਆ ਆਹ ਪਿੱਛੇ ਦਾ ਵਿਊ ਬਹੁਤ ਸੋਹਣਾ ਵਾ ਆਹ ਬਰਫ ਵਾਲਾ ਪਹਾੜ ਸੀ ਜਿਹੜਾ ਸਾਨੂੰ ਉਹ ਪਿੱਛੋਂ ਦਿੰਦਾ ਸੀ ਅਤੇ ਹੁਣ ਆ ਕੇ ਕਲੀਅਰ ਦਿਖਿਆ ਵਾ
ਉਹ ਸਾਹਮਣੇ ਸਰੋਵਰ ਆ, ਪਹਿਲਾਂ ਜਾ ਕੇ ਇਸ਼ਨਾਨ ਕਰਨਾ ਵਾ ਅਤੇ ਦੇਖਦੇ ਹਾਂ ਪਾਣੀ ਕਿੰਨਾ ਠੰਡਾ ਵਾ ਸਰੋਵਰ ਦਾ। ਸਾਰੀਆਂ ਬਣਾਵਾਂਗੇ ਵੀਰੇ ਵੀਡੀਓ। ਬਾਕੀ ਬਾਈ ਮੇਰੇ ਨਾਲ ਸੀ, ਹੌਸਲੇ ਵਾਲਾ ਬੰਦਾ ਯਾਰ ਪੂਰਾ। ਅਸੀਂ ਦੋਨੇ ਜਣੇ ਉਹ ਆਰ ਐਸ ਘੋਲ ਲਿਆ ਅਤੇ ਪੀਂਦੇ ਆਏ ਘੁੱਟ ਘੁੱਟ। ਬਾਕੀ ਮਹਾਰਾਜ ਦੀ ਕਿਰਪਾ ਚਾਹੀਦੀ ਆ, ਸਭ ਕੁਛ ਹੋ ਜਾਂਦਾ ਬਾਈ। ਜ਼ਰੂਰੀ ਨਹੀਂ ਇਹ ਨਹੀਂ ਹੁੰਦਾ ਵੀ ਬੰਦਾ ਕਹਿੰਦਾ ਯਾਰ ਚੜ੍ਹਾਈ ਲੰਬੀ ਅਤੇ ਜਿਹਨੇ ਆਉਣਾ ਬਾਈ ਆ ਹੀ ਜਾਂਦਾ। ਆਪਦਾ ਮਾਇੰਡ ਸੈੱਟ ਰੱਖਿਓ ਵੀ ਹਾਂ ਮਹਾਰਾਜ ਦੇ ਦਰਸ਼ਨ ਕਰਨੇ ਹੀ ਕਰਨੇ ਆ ਅਤੇ ਜ਼ਰੂਰ ਪਹੁੰਚੋਗੇ। ਮਹਾਰਾਜ ਮੂਹਰੇ ਅਰਦਾਸ ਬੇਨਤੀ ਕਰੋਗੇ, ਮਹਾਰਾਜ ਤੁਸੀਂ ਉਹ ਲੈ ਕੇ ਜਾਣਾ ਹੈ ਨਾ। ਬਾਜੀ ਮੇਰੀ ਪਾਣੀ ਕਹਿੰਦਾ ਬਹੁਤ ਠੰਡਾ, ਚੱਲ ਮੈਂ ਵੀ ਲਾਉਣਾ ਚੁੱਪੀਆਂ ਤਾਂ ਮੈਂ ਵੀ ਪੰਜ ਲਾ ਕੇ ਨਿਕਲੂ ਜੋ ਮਰਜ਼ੀ ਹੋ ਜਾਵੇ, ਮਹਾਰਾਜ ਬੇਨਤੀ ਕਰੇ। ਚਲੋ ਠੀਕ ਆ ਬਾਪਿਓ, ਦੇਖਦੇ ਆ ਕਿੰਨੀਆਂ ਚੁੱਪੀਆਂ ਲੱਗਦੀਆਂ ਨੇ। ਬਾਈ ਕਹਿੰਦਾ ਪਾਣੀ ਬਹੁਤ ਠੰਡਾ। ਚਲੋ ਠੀਕ ਆ, ਦੇਖਦੇ ਕੀ ਬਣਦਾ। ਹਾਂਜੀ ਇਸ਼ਨਾਨ ਪਾਣੀ ਕਰ ਲਿਆ ਮੈਂ ਅਤੇ ਬਾਈ ਨੇ। ਬਾਈ ਨੇ ਮਾਰੀਆਂ 5 ਚੁੱਪੀਆਂ ਅਤੇ ਮੈਂ ਮਾਰੀਆਂ 10 ਚੁੱਪੀਆਂ ਪੂਰੀਆਂ ਗਿਣ ਕੇ ਅਤੇ ਪਾਣੀ ਇੰਨਾ ਕੁ ਜ਼ਿਆਦਾ ਠੰਡਾ ਸੀ ਸਰੋਵਰ ਦਾ। ਬਾਈ ਤਾਂ ਕੰਬਲ ਲੈ ਕੇ ਬਾਹਰ ਨਿਕਲਿਆ, ਕਹਿੰਦਾ ਬਈ ਬੱਸ ਹੋ ਗਈ, ਜੇ 5 ਮਿੰਟ ਹੋਰ ਰਹਿਣ ਤਾਂ ਜਾਂਦੇ ਨਹੀਂ। ਉਹਦੇ ਤਾਂ ਹਜੇ ਬੁੱਲ ਵੱਜੀ ਜਾਂਦੀ, ਹੁਣ ਤਾਂ ਧੁੱਪ ਬਹੁਤ, ਹੱਥ ਕੰਬੀ ਜਾਂਦਾ, ਤੁਹਾਨੂੰ ਵੀਡੀਓ 'ਚ ਪਤਾ ਲੱਗ ਜਾਣਾ, ਮੋਬਾਈਲ ਫੜਿਆ ਹੋਇਆ ਹੱਥ ਹਜੇ ਵੀ ਕੰਬੀ ਜਾਂਦਾ। ਹੁਣ ਤਾਂ ਸੂਰਜ ਚੜਿਆ ਵਾ, ਹੁਣ ਤਾਂ ਫਿਰ ਵੀ ਯਾਨੀ ਕਿ ਕਾਫੀ ਥੋੜ੍ਹੀ ਗਰਮੀ ਮਹਿਸੂਸ ਹੋਣ ਲੱਗ ਗਈ। ਪਹਿਲਾਂ ਤਾਂ ਜਦੋਂ ਅਸੀਂ ਪਹੁੰਚੇ ਸੀਗੇ 7 ਵਜੇ, 7:15 ਵਜੇ ਅਸੀਂ ਇਸ਼ਨਾਨ ਕਰ ਲਿਆ ਅਤੇ ਉਦੋਂ ਪੂਰੀ ਠੰਡ ਸੀਗੀ, ਪੈਰ ਵੀ ਨਹੀਂ ਰੱਖ ਹੁੰਦਾ ਸੀਗਾ। ਹੁਣ ਤਾਂ ਚਲੋ ਇਹ ਆ ਵੀ ਨੰਗੇ ਪੈਰ ਖੜ੍ਹੇ ਹਾਂ, ਜੁੜੇ ਜਮ੍ਹਾਂ ਕਰਾ ਅਤੇ ਲੰਗਰ ਆ ਚਾਹ ਦਾ ਅਤੇ ਖਿਚੜੀ ਦਾ ਛੱਕ ਕੇ ਅਤੇ ਅਸੀਂ ਫਿਰ ਬਹਿ ਜਾਂਗੇ। 9:30 ਵਾਲੀ ਅਰਦਾਸ ਦੇ ਵਿੱਚ ਅਸੀਂ ਮੱਥਾ ਟੇਕ ਕੇ ਅਤੇ ਵਾਪਸੀ ਦੇ ਚਾਲੇ ਪਾ ਦਾਂਗੇ। ਮਹਾਰਾਜ ਨੇ ਬਹੁਤ ਵਧੀਆ ਸਫ਼ਰ ਲੰਘਾਇਆ ਸਾਡਾ, ਚੜ੍ਹਾਈ। ਹੁਣ ਆਉਣ ਦਾ ਸਫ਼ਰ ਤਾਂ ਤੁਹਾਨੂੰ ਅਸੀਂ ਚੜ੍ਹਨ ਦਾ ਸਫ਼ਰ ਤਾਂ ਦੱਸਦਾ ਕਿਵੇਂ ਐਕਸਪੀਰੀਅੰਸ, ਬਾਕੀ ਜਾਣ ਦਾ ਸਫ਼ਰ ਵੀ ਦੱਸਾਂਗੇ ਕਿਵੇਂ ਆ। ਮੈਂ ਤੇ ਬਾਈ ਵਾਪਸ ਮੁੜਾਂਗੇ, ਚਲੋ ਮਿਲਦੇ ਹਾਂ ਜਾ ਕੇ ਅੱਗੇ। ਚਾਹ ਤੇ ਖਿਚੜੀ ਦਾ ਲੰਗਰ ਛੱਡ ਲਿਆ ਸੀ ਅਤੇ ਦੁਬਾਰੇ ਅਸੀਂ ਚੱਲਿਆ ਹੁਣ ਅੰਦਰ, ਬੈਠਾਂਗੇ 9:30 ਵਾਲੀ ਅਰਦਾਸ ਦੇ ਵਿੱਚ, ਬੈਠੇ ਦਰਸ਼ਨ ਕਰਕੇ ਵਾਪਸੀ ਜਾਣਾ ਮਾਰਨਾ। ਯਾਨੀ ਕਿ ਹੁਣ ਧੁੱਪ ਚੜ੍ਹ ਕੇ ਹੁਣ ਠੰਡ ਹੀ ਮਹਿਸੂਸ ਨਹੀਂ ਹੁੰਦੀ, ਹੁਣ ਅਸੀਂ ਨੰਗੇ ਪੈਰ ਹੀ ਬੈਠੇ ਹਾਂ, ਉਹ ਕੋਈ ਚੱਕਰ ਨਹੀਂ। ਪਹਿਲਾਂ ਜਦੋਂ ਇਸ਼ਨਾਨ ਕਰਕੇ ਨਿਕਲੇ ਸੀ ਉਦੋਂ ਧੁੱਪ ਆ ਗਈ, ਉਹ ਪੈ ਪੈਰ ਸੀ ਵੀ ਚੜ੍ਹ ਗਏ, ਹੱਥ ਨੀਲੇ ਹੋ ਗਏ ਬਾਈ ਦੇ ਤਾਂ ਪੈਰ ਤੇ। ਚਲੋ ਸੱਟ ਜਿਗਰਾ ਬਾਈ ਦਾ ਹੀ ਆ ਬਾਈ, ਇਹਦੇ ਪੈਰ ਤੇ ਸੱਟ ਵੀ ਲੱਗੀ ਬੰਦੇ ਦੇ, ਟਾਂਕੇ ਲੱਗੇ ਹੋਏ ਨੇ 3, ਉਹ ਤਾਂ ਦਿਖਾ ਦਿੰਦਾ ਪਰ ਫਿਰ ਵੀ ਬੰਦਾ ਮੇਰੇ ਨਾਲ ਬਰਾਬਰ ਜਿਹੜਾ 3 ਘੰਟੇ ਚੜ੍ਹਾਈ, 3:30 ਚੜ੍ਹ ਗਿਆ ਬਾਈ। ਇਹ 4:30 ਚੜ੍ਹਿਆ ਸੀ, ਅਸੀਂ 4:30 ਮੈਂ 4 ਵਜੇ ਤੁਰਿਆ ਸੀਗਾ, ਫਿਰ ਵੀ ਅਸੀਂ ਇਹ 2:30 ਚ ਪੂਰੀ ਕਰ ਗਿਆ ਮੈਂ ਸਾਡੇ ਨਾਲ। ਸਾਡੇ ਗਰੁੱਪ ਦਾ ਦੂਸਰਾ ਬੰਦਾ ਪਹੁੰਚ ਚੁੱਕਿਆ, ਅਮਨਦੀਪ ਸਿੰਘ, ਅਤੇ ਦੂਜੇ ਨੰਬਰ 'ਤੇ ਇਹ ਪਹੁੰਚਿਆ ਵਾ। ਇਕੱਲਾ ਹੀ ਆਇਆ ਵਾ, ਕਿੱਥੇ ਰਹਿ ਗਏ ਬਾਕੀ ਗਿਆਨੀ? ਕਿਵੇਂ ਰਿਹਾ ਐਕਸਪੀਰੀਅੰਸ? ਕਿਵੇਂ ਰਿਹਾ ਐਕਸਪੀਰੀਅੰਸ? ਚੜ੍ਹਾਈ ਕਿਵੇਂ ਸੀ? ਮੈਂ ਪੂਰੇ 7 ਵਜੇ ਡਾਲ ਗਿਆ, ਪੂਰੇ 7 ਵਜੇ ਗਈ। ਚੱਲ ਜਾ ਕੇ ਇਸ਼ਨਾਨ ਪਾਣੀ ਕਰ, 8:05 ਹਾਂ ਹਾਂ ਮੈਂ ਇਸ਼ਨਾਨ ਪਾਣੀ ਵੀ ਕਰ ਲਿਆ, ਲੰਗਰ ਵੀ ਛਕ ਲਿਆ ਚਾਹ ਦਾ। ਤਾਂ ਬਹੁਤ ਧੁੱਪ ਜਿਹੜੇ ਜਦੋਂ ਅਸੀਂ ਪਹੁੰਚੇ ਸੀ ਉਹ ਧੁੱਪ ਧੁੱਪ ਨਹੀਂ ਸੀ। ਆਹ ਬਾਈ ਮੈਂ ਨਾ ਹਾਂ 2.5 ਘੰਟਿਆਂ 'ਚ ਪੂਰੀ ਕਰੀ ਬਾਈ ਨੇ। ਹਾਂਜੀ ਵੀਰੇ, ਬਾਈ ਹੁਣੀ ਮਿਲਿਆ ਬਲਾਸਟਰ ਜੁੜੀ ਵਾਲੇ ਅਤੇ ਸੁਭਾਅ ਬਹੁਤ ਵਧੀਆ ਬਾਈ ਦਾ। ਪਹਿਲਾਂ ਤਾਂ ਮੈਂ ਪਛਾਣਿਆ ਨਹੀਂ, ਪਹਿਲਾਂ ਤਾਂ ਅਸੀਂ ਸਾਰਿਆਂ ਨੇ ਨਿਸ਼ਾਨ ਸਾਹਿਬ ਲੱਭਣ 'ਤੇ ਲੱਗੇ ਹੋਏ ਸੀ 7, ਚਲੋ ਸਾਨੂੰ 6 ਦੇ ਕੇ 1 ਨਹੀਂ ਸਾਨੂੰ ਦਿਖਿਆ ਨਿਸ਼ਾਨ ਸਾਹਿਬ, ਚਲੋ ਕਿਸਮਤ ਆਉਣਾ। ਫਿਰ ਬਾਈ ਨੂੰ ਮੈਂ ਕਿਹਾ ਬਾਈ ਅਸੀਂ ਵੀ ਬਲੌਗ ਬਣਾਉਂਦੇ ਹਾਂ, ਅਸੀਂ ਵੀ ਯੂਟਿਊਬ 'ਤੇ ਪਾਵਾਂਗੇ ਨਾ। ਕਹਿੰਦਾ ਬਾਈ ਕਹਿੰਦਾ ਮੇਰੇ ਵੀ ਸਬਸਕ੍ਰਾਈਬਰ ਨੇ, ਮੈਂ ਕਿੰਨੇ? ਕਿੰਨਾ? 52,000। ਮੈਂ ਕਿਹਾ ਠੀਕ ਆ, ਸਾਡੇ ਤਾਂ ਵੀਰੇ 517 ਚਾਹੀਦੀ। ਕੋਈ ਨਹੀਂ ਵੀਰੇ, ਕੋਈ ਨਹੀਂ, ਮਿਹਨਤ ਕਰਦੇ ਰਹੋ, ਮਿਹਨਤ ਵੀਰੇ ਫੁੱਲ ਕਰਦੇ ਹਾਂ ਅਸੀਂ, ਐਵੇਂ ਤੈਨੂੰ ਕਹਿ ਰਹੀ ਵਾਹਿਗੁਰੂ ਬਾਹ ਫੜਦਾ ਜ਼ਰੂਰ ਹੈ। ਠੀਕ ਆ, ਜ਼ਰੂਰ ਵੀਰੇ ਜ਼ਰੂਰ। ਹੋਰ ਕਿਵੇਂ ਰਿਹਾ ਸਫ਼ਰ ਬਾਈ ਤੁਹਾਡਾ? ਸਫ਼ਰ ਬਹੁਤ ਵਧੀਆ ਬਾਈ, ਵਧੀਆ ਰਿਹਾ। ਚੜ੍ਹਾਈ ਕਿੰਨੇ ਟਾਈਮ ਚੜ੍ਹ ਗਏ?
ਮੈਂ ਤਕਰੀਬਨ 4 ਵਜੇ ਚੱਲਿਆ ਸੀ 9 ਵਜੇ ਆ ਗਏ ਠੀਕ ਹੈ ਫਿਰ ਜਾਨ ਕੇ 5 ਘੰਟੇ ਲੱਗ ਗਏ ਫੈਮਲੀ ਨਾਲ ਸੀ ਨਾਲ ਮੰਮੀ ਤਾਂ ਕਰਕੇ ਠੀਕ ਹੈ ਬਾਈ ਨਾਲ ਜਿਹੜੀ ਕਿਵੇਂ ਦੀਦੀ ਕਿੱਥੇ ਕਾਜਲ ਉਹ ਨਾਮ ਠੀਕ ਹੈ ਚਲੋ ਆ ਲੈਣ ਦੋ ਸ਼ਨਾਨ ਕਰਨ ਠੀਕ ਹੈ ਠੀਕ ਹੈ ਵੀਰੇ ਤੇ ਬਹੁਤ ਵਧੀਆ ਲੱਗਿਆ ਬਾਈ ਨਾਲ ਮਿਲ ਕੇ ਨਾਲ ਖਿੱਚ ਕੇ ਬਾਈ ਦਾ ਚੈਨਲ ਕਰੋ ਸਬਸਕ੍ਰਾਈਬ ਲਾਈਕ ਸ਼ੇਅਰ ਹਨਾ ਖਿੱਚ ਕੇ ਬਾਈ ਨੇ ਵੀ ਮਿਹਨਤ ਪੂਰੀ ਕਰੀ ਹੈ ਹਨਾ ਠੀਕ ਹੈ ਵੀਰੇ ਥੈਂਕ ਯੂ ਸੋ ਮਚ ਬਾਈ ਦਾ ਸਾਰਿਆਂ ਦਾ ਮਿਹਨਤ ਤਾਂ ਵੀਰੇ ਕਰਦੇ ਆ ਬਾਕੀ ਹੁਣ ਪਰਮਾਤਮਾ ਦੇ ਹਨਾ ਆਪਾਂ ਤਾਂ ਫੁੱਲ ਮਿਹਨਤ ਕਰਦੇ ਆ ਬਾਕੀ ਮੈਨੂੰ ਨਹੀਂ ਮੈਂ ਨਹੀਂ ਪਛਾਣਿਆ ਮੈਂ ਨਾ ਮੈਨੂੰ ਲੱਗੀ ਜਾਂਦਾ ਮੈਂ ਕਿਹਾ ਬਾਈ ਮੈਂ ਦੇਖਿਆ ਕਿਤੇ ਮੈਂ ਪੁੱਛਿਆ ਨਹੀਂ ਮੈਂ ਕਿਹਾ ਚੱਲ ਜਾਣਾ ਕਾਹਨੂੰ ਅਗਲਾ ਕਹੂ ਵੀ ਫਿਰ ਮੈਨੂੰ ਬਾਈ ਨੇ ਦੱਸਿਆ ਜਦੋਂ ਚਲੋ ਬਾਈ ਦਾ ਸੁਭਾਅ ਬਹੁਤ ਵਧੀਆ ਬਾਈ ਲੋਕ ਬਹੁਤ ਕੁਛ ਕਹਿੰਦੇ ਨੇ ਇੰਟਰਵਿਊ ਵੀ ਸੁਣੀ ਬਾਈ ਮੈਂ ਪੂਰੀ ਤੁਹਾਡੀ ਐਂ ਲਗਵਾਣਾ ਇੰਟਰਵਿਊ ਮੈਂ ਪੂਰੀ ਸੁਣੀ ਸੀ ਤੇ ਬਾਈ ਆ ਮਿਲਿਆ ਵੀ ਆ ਤੇ